सत श्री अकाल जी सारिआं नूं, मैं तुहाडा अजय प्रताप सिंह गिल ते अज मल्लो असीं शूट कीता देसी पॉडकास्ट दा एपीसोड नंबर 4। मेरे नाल सीगे बाई जंटा सिंह चन्नूआणे तों ते नाल उहनां दे सी दोस्त। आओ सुणदे आ उहनां तों ओह किवें अपनी जिंदगी जिउ रहे आ। सत श्री अकाल जी सारिआं नूं। ते होर बाई तुसीं इह बकरियां कदों तों रखण लगे? बकरियां जी मैं 12 साल दा सीगा जदों तां मैनूं बकरियां ते लग्गा। अच्छा, ते तुसीं? ਸਾਨੂੰ ਤਾਂ 20 ਸਾਲ ਹੀ ਹੋਏ ਆ। ਅੱਛਾ, 20 ਸਾਲ ਪਹਿਲਾਂ ਮੁੰਡੇ ਚਾਰਦੇ। ਅੱਛਾ, ਮੁੰਡੇ ਚਾਰਦੇ। ਇਹਦਾ ਮੁੰਡਾ ਮੇਰੇ ਨਾਲ ਚਾਰਦਾ ਸੀ ਪਹਿਲਾਂ। ਅੱਛਾ ਅੱਛਾ, ਛੋਟਾ ਮੁੰਡਾ ਉਹ ਮੇਰੇ ਨਾਲ। ਠੀਕ ਹੈ। ਤੇ ਉਹਨੇ ਮੇਰੇ ਨਾਲ ਚਾਰੀਆਂ 4 ਸਾਲ ਚਾਰੀਆਂ ਉਹਨੇ। ਹਾਂ, 4-5 ਸਾਲ। 4 ਸਾਲ ਚਾਰੀਆਂ ਉਹਨੇ। ਉਹ ਮੇਰੇ ਤੋਂ ਸਾਲ ਦੀਆਂ ਲੈਂਦਾ ਸੀਗਾ 4। ਅੱਛਾ, 4 ਹੀ ਲੈਂਦਾ ਹੈ ਨਾ। ਅੱਛਾ, ਤੁਸੀਂ ਮਤਲਬ ਪੈਸੇ ਨਹੀਂ ਕੀਤੇ ਹੁੰਦੇ? ਹਾਂ, ਬੱਕਰੇ ਕੀਤੇ, ਜਾਣੀ ਉਹਨੂੰ ਪੱਠਾ ਦਿੰਦਾ ਸੀ ਮੈਂ, ਜਿਵੇਂ ਆਹ ਪੱਠ ਖੜੀ ਹੈ। ਏਡੀਆਂ 2-6 ਮਹੀਨਿਆਂ ਦੀਆਂ ਫੇਰ ਦਿੰਦਾ ਸੀ। ਇਹ ਮੁੰਡੇ ਜਿੱਡਾ ਸੀਗਾ ਜਦੋਂ? ਆਹ ਮੁੰਡੇ ਜਿੱਡੇ ਏਡਾ ਹੀ ਮੈਂ ਸੀ ਜਦੋਂ ਮੈਂ ਪਸ਼ੂਆਂ ਤੇ ਆਪ ਲੱਗਿਆ। ਅੱਛਾ, ਇੱਕ ਹੀ ਉਮਰ 'ਚ ਹੀ ਲੱਗ ਜਾਂਦੇ ਮਤਲਬ? ਇੱਕ ਹੀ ਉਮਰ 'ਚ ਲੱਗਿਆ ਮੈਂ, ਜਾਣੀ ਕਿ ਦੂਜੀ ਤੀਜੀ ਤੱਕ ਪੜ੍ਹਿਆ। ਤੇ ਉਦੋਂ ਮੁੜ ਕੇ ਪੜ੍ਹਿਆ ਨਹੀਂ ਗਿਆ, ਮੈਨੂੰ ਘਰਦਿਆਂ ਨੇ ਨਾਨਕੀ ਭੇਜਤਾ, ਉੱਥੇ ਉਹਨਾਂ ਕੋਲ ਸੀਗੀਆਂ ਬੱਕਰੀਆਂ। ਅੱਛਾ, ਮਾਮੇ ਕੋਲ ਬੱਕਰੀਆਂ ਸੀ, ਫਿਰ ਮੈਂ ਮਾਮੇ ਨੇ ਨਾਲ ਹੀ ਰੱਖ ਲਿਆ। ਅੱਛਾ, ਨਾ ਰੱਖ ਲਿਆ, ਇਸੇ ਤੱਕ ਹੀ ਉਹ ਮੈਨੂੰ ਦਿੰਦਾ ਸੀਗਾ, ਜਿਵੇਂ 2 ਪੱਠਾ ਮੈਂ ਇਹਨੂੰ ਦਿੰਦਾ ਸੀ। ਮਤਲਬ ਤੁਹਾਡਾ ਮਤਲਬ ਸਾਰਾ ਮਤਲਬ ਲੈਣ ਦੇਣ ਬੱਕਰੀਆਂ 'ਚ ਹੀ ਹੁੰਦਾ? ਬੱਕਰੀਆਂ 'ਚ, ਬੱਕਰੀਆਂ 'ਚ। ਠੀਕ ਆ। ਤੇ ਬਈ ਬੱਸਾਂ ਦੇ ਅਕਸਰ ਜਾਈਦਾ ਗਾ, ਉਹਦੇ ਦੇਖੀਦਾ, ਮਤਲਬ ਇਹ ਇੱਕ ਚਾਹ ਸੀਗੀ ਸੁਣ ਮਿਲਣ ਦੀ, ਵੀ ਦੇਖਣ ਦੀ ਬਈ ਇਹ ਬਾਈ ਵਰਗੇ ਕਿਵੇਂ ਜ਼ਿੰਦਗੀ ਜਿਉਂਦੇ ਆ। ਮਤਲਬ ਨਾ ਜਿਵੇਂ ਕਹਿੰਦੇ ਹੁੰਦੇ ਵੀ ਜਦੋਂ ਕੋਈ ਆਪਣੇ ਕੋਲ ਦੀ ਮੋਟਰਸਾਈਕਲ ਤੇ ਲੰਘ ਜਾਂਦਾ ਤਾਂ ਐਂ ਹੋ ਜਾਂਦਾ ਗਾ ਬਈ ਇਹਦੇ ਨਾਲ ਮੂਹਰੇ ਲੰਘ ਗਏ, ਇਹ ਮੂਹਰੇ ਕਿਵੇਂ ਲੰਘ ਗਿਆ, ਹਨਾ। ਤੁਸੀਂ ਮਤਲਬ ਲੋਕਾਂ ਨੂੰ ਨਾਂਗਾ ਦੇ ਦਿੰਦੇ ਆ, ਟਰਾਲੀਆਂ ਨੂੰ ਸਾਈਡ ਤੇ ਨਗਾਈ ਜਾਂਦੇ ਆ, ਬੱਕਰੀਆਂ ਸਾਈਡ ਤੇ ਕਰ ਲੈਂਦੇ ਆ, ਤੇ ਛੋਟੇ ਚ ਬਹੁਤ ਸਹਿਣਸ਼ੀਲਤਾ ਆ ਗਈ, ਹਨਾ। ਹਾਂਜੀ ਹਾਂਜੀ, ਉਹ ਸਾਰਿਆਂ ਚ ਮੁੱਕ ਗਈ ਅੱਜ ਕੱਲ। ਹਾਂਜੀ ਹਾਂ, ਇਹ ਅਸੀਂ ਹਰੇਕ ਨਾਲ ਆਏ ਬੋਲੀ ਜਾਗੇ, ਸਾਡੇ ਕੋਈ ਮੰਨ ਲਾ ਸਾਨੂੰ ਕੋਈ ਧੱਕਾ ਸਹੀ ਵੀ ਕਰਦਾ ਸੀ ਤਾਂ ਵੀ ਨਰਮਾਈ ਕਰਦੇ ਆ, ਕਿਉਂਕਿ ਅਸੀਂ ਆਣੇ ਯਾਰ ਕਾਹਨੂੰ ਕਿਸੇ ਨਾਲ ਲੜਨਾ, ਕੋਈ ਸਾਡਾ ਨਿੱਤ ਦਾ ਕੰਮ ਆ। ਜੇ ਅਸੀਂ ਲੜਦੇ ਰਹੀਏ ਤਾਂ ਪਤਾ ਨਹੀਂ ਕਿੰਨਿਆਂ ਨਾਲ ਹੱਥ ਤੱਕ ਲੜ ਸਹੀ ਗੱਲ ਤੁਹਾਡੀ ਆਏ ਤਾਂ ਪਤਾ ਨਹੀਂ ਕਿੰਨੇ। ਹਾਂ, ਅਸੀਂ ਨਰਮ ਹੀ ਰਹਿਣਾ, ਜਾਣੀ ਕਿ ਕੋਈ ਵੀ ਬੰਦਾ ਸਾਨੂੰ ਕੋਈ ਕਹੀ ਜਾਂਦਾ ਸੀ ਤਾਂ ਵੀ ਬਰਦਾਸ਼ਤ ਕਰਨਾ। ਤੁਹਾਨੂੰ ਕੋਈ ਛੁੱਟੀ ਵੀ ਨਹੀਂ ਹੁੰਦੀ ਹੈ ਨਾ ਇਸ ਕੰਮ? ਨਹੀਂ, ਸਾਨੂੰ ਕੋਈ ਛੁੱਟੀ ਨਹੀਂ ਦਿੰਦੀ। ਮਤਲਬ ਮੈਂ ਦੇਣਾ ਹੁੰਦਾ ਅੱਜ ਵਿਸਾਖੀ ਆ। ਹਾਂਜੀ, ਤੇ ਤੁਸੀਂ ਅੱਜ ਵੀ ਕੰਮ ਤੇ ਆਏ ਆ, ਹੋਰ ਲੋਕ ਬਈ ਹੋਰ ਕੰਮਾਂ ਪੇਸ਼ਿਆਂ ਦੇ ਸਾਰੇ ਛੱਡ ਜਾਂਦੇ ਹੋਰ ਕੰਮ ਤਾਂ। ਹਾਂ, ਛੁੱਟੀ ਲੈ ਲੈਂਦੇ ਆ, ਪਰਿਵਾਰ ਨਾਲ ਜਾਂਦੇ ਆ, ਪਰ ਤੁਹਾਡਾ ਇਹ ਕੰਮ ਜ਼ਰੂਰੀ ਆ, ਆਉਣਾ ਜ਼ਰੂਰੀ, ਸਾਨੂੰ ਜ਼ਰੂਰੀ ਆ। ਇਹ ਐਂ ਆ, ਜੇ ਅਸੀਂ ਉੱਪਰ ਕੋਈ ਨਵਾਂ ਬੰਦਾ ਛੱਡ ਦੇਵੇ ਇਹਨਾਂ ਤੇ ਇੱਕ ਅੱਧਾ ਦਿਨ, ਉਹ ਸਾਨੂੰ ਅਸੀਂ ਕਿਤੇ ਵੀ ਜਾਂ ਵਿਆਹ 'ਚ ਆ ਜਾਂ ਕਿਤੇ ਪ੍ਰੋਗਰਾਮ ਦੇ, ਸਾਨੂੰ ਯਾਨੀ ਕਿ ਟੈਨਸ਼ਨ ਇਹਨਾਂ ਤੋਂ ਹੀ ਰਹਿੰਦੀ ਉੱਥੇ ਫਿਰਦਣ ਨੂੰ, ਫਿਰ ਇਸੇ ਕਾਰਨ ਸਾਨੂੰ ਜਾਣ ਦਾ ਵੀ ਕੋਈ ਫਾਇਦਾ ਨਹੀਂ, ਜਾਣ ਦਾ ਕੋਈ ਫਾਇਦਾ ਨਹੀਂ, ਤੁਹਾਡਾ ਪਿਆਰ ਹੀ ਇਹਨਾਂ ਨਾਲ ਵਾ, ਇਹਨਾਂ ਨਾਲ ਹੀ ਆ। ਜੇ ਤੁਹਾਨੂੰ ਐ ਹੁੰਦਾ ਕਿਸੇ ਥੱਲੇ ਨਾ ਦੇ ਦੇਵੇ, ਉਹਨਾਂ ਨੂੰ ਰਜਾ ਕੇ ਲਿਆਊ, ਨਵੇਂ ਬੰਦੇ ਦੀਆਂ ਧਿਆਈਆਂ ਹੋਣਗੀਆਂ, ਨਵੇਂ ਬੰਦੇ ਦੇ ਨਾਲ ਵੀ ਨਹੀਂ ਤੁਰਦੀਆਂ, ਇਹ ਨਾਲ ਵੀ ਨਹੀਂ ਤੁਰਦੀਆਂ, ਨਾ ਤੁਹਾਡੇ ਨਾਲ ਹੀ ਤੁਰਨ, ਨਵੇਂ ਬੰਦੇ, ਨਵੇਂ ਬੰਦੇ ਨੂੰ ਆਪ ਨੂੰ ਤੋਰ ਕਿੱਧਰ ਵੱਜਦਾ, ਨਵੇਂ ਤੋਰਨਾ ਕਿੱਧਰ ਨੂੰ ਜਾਣਾ, ਕਿਵੇਂ ਕਰਨਾ ਹੈ। ਆਏ ਹੁਣ ਸਾਡਾ ਤਾਂ ਸਮਝ ਲਿਆ ਕੋਰਸ ਨੂੰ ਕੋਰਸ ਹੋ ਗਿਆ, ਮੈਨੂੰ ਤਾਂ ਮੇ 20 ਸਾਲਾਂ ਨੂੰ ਹੋ ਗਿਆ, ਜਾਣੀ 4 ਦਿਨ ਤੇ 20 ਸਾਲਾਂ ਦਾ ਕੋਰਸ ਆ। ਹਾਂ, ਮੇਰਾ 20 ਸਾਲਾਂ ਦਾ ਕੋਰਸ ਆ, ਜਾਣੀ ਹੁਣ ਸਾਰਾ ਪਤਾ ਕਿੱਧਰ ਨੂੰ ਜਾਣਾ, ਕਿਵੇਂ ਤੁਰਨਾ, ਕਿਵੇਂ ਨਾਂਗਾ ਦੇਣਾ ਕਿਸੇ ਨੂੰ, ਕਿਵੇਂ ਕਿਸੇ ਨਾਲ ਰਹਿਣਾ ਬਹਿਣਾ। ਤੇ ਬਾਈ ਕਈ ਰੁੱਤਾਂ 'ਚ ਤਾਂ ਤੁਹਾਨੂੰ ਔਖਾ ਹੋ ਜਾਂਦਾ, ਜਿਵੇਂ ਹੁਣ ਵਿਸਾਖੀ ਦੀ ਵਿਸਾਖੀ ਆਈ ਆ, ਹਨਾ, ਸਾਗ ਦਾ ਮਹੀਨਾ ਚੜ ਗਿਆ ਅੱਜ, ਤੇ ਕਣਕਾਂ ਲੋਕ ਵੱਢ ਰਹੇ ਆ, ਤੁਹਾਡੇ ਕੋਲ ਫਿਰ ਹਰੇ ਚਾਰੇ ਦੀ ਦਿੱਕਤ ਹੋ ਜਾਂਦੀ ਹੋ? ਹਾਂ, ਸਾਨੂੰ ਪੋਹ ਤੇ ਮਾਘ ਆ। ਅੱਛਾ, ਇਹ 2 ਮਹੀਨੇ ਬੜਾ ਜਾਣੀ ਕਿ ਦਿੱਕਤ ਸਾਨੂੰ ਪਸ਼ੂਆਂ ਨੂੰ ਵੀ ਆਉਂਦੀ, ਸਾਨੂੰ ਆਪ ਨੂੰ ਵੀ ਬਹੁਤ ਜ਼ਿਆਦਾ ਆਉਂਦੀ ਆ, ਜਿਹੜੇ ਆਹ ਦਿਨ ਹੁਣ ਚੱਲ ਪਏ ਹੁਣ ਸਾਨੂੰ ਕੋਈ ਪ੍ਰੋਬਲਮ ਨਹੀਂ, ਹੁਣ ਸਾਨੂੰ ਸੌਖਾ ਬਹੁਤ ਜ਼ਿਆਦਾ। ਹੁਣ ਸੌਖੇ, ਹਾਂ, ਜਿਹੜਾ ਸਿਆਲਾ, ਸਿਆਲ ਦੇ ਵਿੱਚ ਇੱਕ ਤਾਂ ਐਂ ਆ ਵੀ ਇਹਨਾਂ ਨੂੰ ਘਰੇ ਪੱਠੇ ਪਾਉਣੇ ਪੈਂਦੇ, ਨੀਰਾ ਪਾਉਣਾ ਪੈਂਦਾ, ਫਿਰ ਆਹ ਡਾਹਣੀਆਂ ਵੱਢ ਕੇ ਦਰਖਤਾਂ ਨਾਲ ਪਾਉਣਾ ਪੈਂਦਾ, ਕਈ ਵਾਰੀ ਤਾਂ ਸਾਨੂੰ 9-10 ਵੱਜ ਜਾਂਦੇ ਸਾਰੀ ਦਿਹਾੜੀ, ਜਾਣੀ ਕਈ ਵਾਰੀ ਤਾਂ ਸਵਾਲੀ ਰੋਟੀ ਵੀ ਅਸੀਂ ਸਾਡਾ ਪਤਾ ਨਹੀਂ ਕਦੋਂ ਖਾਣੀ ਆ। ਸਿਆਲ ਦੇ ਵਿੱਚ ਜਾਣੀ 2 ਮਹੀਨੇ ਉਹ ਪੋਹ ਤੇ ਮਾਘ ਆ ਜਿਹੜਾ, ਕਿਉਂਕਿ ਸਾਨੂੰ ਫਿਕਰ ਇਹਨਾਂ ਦਾ ਰਹਿੰਦਾ ਵੀ ਸਾਨੂੰ ਭੁੱਖ ਨਾ ਰਹਿ ਜਾਣਾ, ਨੀਰਾ ਪਾਤਾ, ਕਿਤੇ ਡਾਹਣੀਆਂ ਪਾਤੀਆਂ, ਕਿਤੇ ਮੇਹਣੇ ਸਾਂਭਲੇ, ਕਿਤੇ ਝੰਗਾ ਤੇ ਪਰਿਵਾਰ ਆ ਇਹ। ਹਾਂਜੀ ਹਾਂਜੀ, ਸਾਡਾ ਇਹਨਾਂ ਤੇ ਰੁਜ਼ਗਾਰ ਆ, ਸਾਡਾ ਇਹਨਾਂ ਤੇ ਗਿੱਲਾ ਥਾਂ ਨਹੀਂ ਮੰਨਦੀਆਂ, ਸੁੱਕਾ ਹੀ ਇਹਨੇ ਸੁੱਕਾ ਹੀ ਪਾਲਣਾ, ਸਿਆਲਾਂ ਦੇ ਵਿੱਚ ਤਾਂ ਕੜਕੀ 'ਚ ਜਾਨ ਹੁੰਦੀ ਹੈ ਸਾਡੀ। ਅੱਛਾ, ਬਈ ਬਿਮਾਰ ਨਾ ਹੋ ਜਾ। ਹਾਂ, ਗਿੱਲੇ ਦਾ ਇਹਨਾਂ ਜਦੋਂ ਕਿਤੇ ਬਿਮਾਰ ਹੋ ਜਾਂਦੀ ਹੈ ਫਿਰ ਇਹਨਾਂ ਇਲਾਜ ਕਿਵੇਂ ਕਰਦੇ ਹੁੰਦੇ? ਇਲਾਜ ਕੁਛ ਤਾਂ ਸਾਨੂੰ ਆਪ ਨੂੰ ਹੀ ਪਤਾ ਥੋੜਾ ਬੜਾ ਤਾਂ। ਅੱਛਾ, ਤੇ ਕੁਛ ਫਿਰ ਡਾਕਟਰ ਤੋਂ ਵੀ ਲੈ ਲੈਣੇ ਆ, ਦੋਈ ਡਾਕਟਰ ਨੂੰ ਬੁਲਾ ਲਈਦਾ, ਮਤਲਬ ਅੱਧਾ ਇਲਾਜ ਤੁਸੀਂ ਜਾਣਦੇ ਹੋ, ਅੱਧਾ ਜਾਂ ਜੇ ਬਾਲੀ ਗੱਲੋਂ ਮਤਲਬ ਹੱਥੋਂ ਗੱਲ ਨਹੀਂ ਕਰਦੇ ਡਾਕਟਰ ਨੂੰ, ਫਿਰ ਡਾਕਟਰ ਨੂੰ। ਠੀਕ ਆ,
ਨਹੀਂ ਹਰੇਕ ਦੇ ਵੱਸ ਦਾ ਰੋਗ ਨਹੀਂ ਜੀ ਇਹਨਾਂ ਦਾ ਇਲਾਜ ਕਰਦੇ ਆ ਜਿਵੇਂ ਘੋੜੀਆਂ ਦਾ ਇਲਾਜ ਕਰਦਾ ਡਾਕਟਰ ਜਿਹੜਾ ਸਹੀ ਮੇਨੇ ਇਲਾਜ ਉਹ ਕਰਦਾ ਜਿਹੜੇ ਡੰਗਰ ਡਾਕਟਰ ਆ ਪਿੰਡਾਂ ਦੇ ਵਿੱਚ ਵੱਡੇ ਪਸ਼ੂਆਂ ਦੇ ਹਿਸਾਬ ਨਾਲ ਇਹਨਾਂ ਨੂੰ ਅੰਦਾਜ਼ੇ ਨਾਲ ਉਹਨੇ ਕਹਿੰਦਾ ਜਾਣੀ ਕਿ ਸਾਨੂੰ ਆਪ ਨੂੰ ਵੀ ਜਾਣਕਾਰੀ ਹੁੰਦੀ ਹੈ ਟੀਕਾ ਵੀ ਅਸੀਂ ਆਪ ਲਾ ਲੈਂਦੇ ਹਾਂ ਪੇਂਡੂ ਡਾਕਟਰ ਇੰਨੀ ਜਾਣਕਾਰੀ ਤਾਂ ਸਾਨੂੰ ਵੀ ਤੇ ਜਿਹੜੇ ਪੱਕੇ ਇਹਨਾਂ ਦੇ ਡਾਕਟਰ ਆ ਉਹ ਮਾੜਾ ਬੰਦਾ ਤਾਂ ਸੱਦ ਹੀ ਨਹੀਂ ਸਕਦਾ ਉਹਨਾਂ ਦੇ ਤਾਂ ਆਉਣ ਦੀ ਕਈ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਇਆ ਫੀਸ ਆ ਇਕੱਲੇ ਆਉਣ ਦੇ ਵੀ ਸੱਦਾਂਗੇ ਬੁਲਾਵਾਂਗੇ ਭਾਈ ਭੁੱਖ ਚੜ੍ਹ ਜਾਂਦੀ ਪੱਠੇ ਜ਼ਿਆਦਾ ਖਾ ਗਈ ਜਾਂ ਪਾਣੀ ਪੀ ਗਈ ਢਿੱਡ ਫੁੱਲ ਜਾਂਦਾ ਤੇ ਸੋਢੀ ਚਾਹ ਵੀ ਬਈ ਬਹੁਤ ਮਸ਼ਹੂਰ ਹੁੰਦੀ ਆ ਅੱਜ ਮੈਂ ਤਾਂ ਪੀ ਵੀ ਲਈ ਚਾਹ ਯਾਰ ਇਹ ਬੰਤੇ ਹਾਂ ਚਾਹ ਤਾਂ ਬਈ ਪਹਿਲੇ ਦੋ ਨਹੀਂ ਪਤਾ ਕੀ ਗੱਲ ਆ ਕਾਰਨੀ ਵਾਲੀ ਚਾਹ ਜਿਹੜਾ ਆਪਾਂ ਘਰੇ ਬੁੜੀਆਂ ਚਾਹ ਬਣਾਉਂਦੇ ਉਹਨੂੰ ਵਾਲੇ ਨਹੀਂ ਦਵਾਉਂਦੇ ਅੱਛਾ ਅਸੀਂ ਵਾਲੇ ਪੰਜ ਛੇ ਵਾਲੇ ਤਾਂ ਫਾਲਤੂ ਹੀ ਦਵਾ ਦਿੰਦੇ ਹੁੰਦੇ ਬਾਈ ਨੇ 12 13 ਵਾਲੇ ਦਵਾ ਦਿੱਤੇ ਦੱਸਦਾ ਜੀ ਚੱਕ ਲੈਂਦਾ ਸੀ ਧਰ ਦਿੰਦਾ ਜੀ ਚੱਕ ਲੈਂਦਾ ਹਾਂ ਨਿਆਰਾ ਲਿਆਦਾ ਬਈ ਚਾਹ ਦਾ ਨਾ ਸ਼ੌਕ ਦੀ ਖਾਤਰ ਇੰਨੀ ਕੀ ਪੀ ਕੇ ਜਾਣ ਸ਼ੌਕ ਨਾਲ ਚਾਹ ਬਣਾਉਣੀ ਤੁਸੀਂ ਕਹਿ ਦਿੰਦੇ ਇਹਨਾਂ ਨੂੰ ਤਾਂ ਆਉਣਾ ਹੀ ਆਉਣਾ ਜਦੋਂ ਦੁੱਧ ਵੀ ਆਪਦੀ ਚਾਹ ਵੀ ਫਿਰ ਜਾਂਦੇ ਦੁੱਧ ਸਾਡੇ ਕੋਲੋਂ ਆਪਦੀ ਬਣਾਉਂਦੇ ਆ ਚਾਹ ਨਹਿਰ ਤੇ ਲੱਖਾਂ ਬੂਟੀ ਖੜੀ ਹੈ ਜਿਹੜੀ ਇਹ ਖਾਈ ਜਾਂਦੀਆਂ ਉਹ ਮੈਂ ਇੱਕ ਬੁਰਕੀ ਖਾਣ ਉਸ ਚੀਜ਼ ਦਾ ਦੁੱਧ ਬਣਨਾ ਉਹ ਚੀਜ਼ ਦਾ ਦੁੱਧ ਬਣਨਾ ਹਾਂ ਜੜੀਆਂ ਬੂਟੀਆਂ ਦਾ ਹਾਂ ਤੇ ਇਹ ਦੁੱਧ ਤਾਂ ਕਰਕੇ ਵਧੀਆ ਹੁੰਦਾ ਜਿਹੜਾ ਆਪਾਂ ਘਰੇ ਬੱਕਰੀ ਹੁੰਦੀ ਹੈ ਉਹਨੂੰ ਇੱਕ ਵੀ ਬੋਲ ਪੱਠਾ ਪਾ ਦਾਂਗੇ ਫੀਡ ਪਾ ਦਾਂਗੇ ਉਹ ਦੁੱਧ ਜਣੀ ਉਹ ਜਿਹਾ ਜਿਵੇਂ ਆਪਾਂ ਗਾਂ ਮੈਂ ਦਾ ਪੀਨੇ ਉਹ ਚੀਜ਼ ਹੁੰਦਾ ਪੱਠਾ ਜਿਹੜਾ ਜਾਂ ਜਵੀਂ ਹੋਈ ਬਰਸੀਨ ਹੋਇਆ ਮੱਕੀ ਹੈ ਵੀ ਮਤਲਬ ਉਹੋ ਹੀ ਪਾਵਾਂਗੇ ਆਪਾਂ ਨੂੰ ਵੇਚ ਵੀ ਦਿੰਦੇ ਡੈਰੀ ਵੀ ਪਾ ਦਿੰਦੇ ਅਸੀਂ ਵੈਸੇ ਵੀ ਆਹ ਸਿੱਲਾਂ ਸੁੱਲਾਂ ਵਾਲੇ ਜਿਹੜੇ ਆ ਇਹ ਵੀ ਸਾਡੇ ਕੋਲੋਂ ਲੈ ਜਾਂਦੇ ਆ ਕਿਹੜੀਆਂ ਕਿਹੜੀਆਂ ਬਿਮਾਰੀਆਂ ਜਿਹੜੀਆਂ ਠੀਕ ਕਰਦਾ ਇਹਦਾ ਅਸੀਂ ਤਾਂ ਜਿੱਥੋਂ ਤੱਕ ਜਾਣਦੇ ਜਾਣੀ ਕਿ ਜਾਂ ਤਾਂ ਸੈੱਲ ਡਾਉਣ ਆ ਜਿਹਨਾਂ ਦੇ ਜਾਂ ਡੇਂਗੂ ਬੁਖਾਰ ਹੋ ਜਾਂਦਾ ਜਿਹੜਾ ਇਹਦੇ ਹਾਂ ਇਹਦੇ ਤੋਂ ਬੜਾ ਲਿਖ ਜਾਂਦੇ ਅਸਲ ਵਿੱਚ ਤਾਂ ਇਹ ਸਾਰੀਆਂ ਦਾ ਹੀ ਆ ਜਦੋਂ ਗਰਮੀ ਹੋਗੀ ਬੰਦੇ ਨੂੰ ਉਦੋਂ ਹੀ ਬਿਮਾਰੀਆਂ ਲੱਗਣੀਆਂ ਗਰਮੀ ਨਾਲ ਹੀ ਲੱਗਦੀ ਗਰਮੀ ਤੋਂ ਹੀ ਚੱਲਦਾ ਜਿਹੜਾ ਦੁੱਧ ਜਿੰਨਾ ਵੀ ਜਿਹੜਾ ਇਹ ਦਿੰਦੀ ਹੈ ਜਾਣੀ ਕੀਮਤੀ ਕਹਿ ਸਕਦੇ ਹਾਂ ਆਪਾਂ ਵਧੀਆ ਚੀਜ਼ ਦਿੰਦੀ ਹੈ ਦੁੱਧ ਠੀਕ ਹੈ ਜਿਵੇਂ ਮੱਖੀ ਨਹੀਂ ਦੂਰ ਤੀਕ ਹਰੇਕ ਫੁੱਲਾਂ 'ਤੇ ਬਹਿ ਕੇ ਆਉਂਦੀ ਉਹਦਾ ਸ਼ਹਿਦ ਕਿੰਨਾ ਮਜ਼ਬੂਤ ਵਧੀਆ ਹੁੰਦਾ ਚੰਗਾ ਹੁੰਦਾ ਕਿੰਨਾ ਆਪਾਂ ਮੰਨਦੇ ਹਾਂ ਉਹ ਚੀਜ਼ ਇਹਦਾ ਦੁੱਧ ਆ ਉਹੀ ਆ ਉਹੀ ਗੱਲਬਾਤ ਹੈ ਜਿਵੇਂ ਮੱਖੀ ਥਾਂ ਥਾਂ ਫਿਰਦੀ ਹੈ ਉਵੇਂ ਇਹ ਥਾਂ ਥਾਂ ਖਾ ਕੇ ਰਾਜੀ ਹੈ ਹਾਂਜੀ ਆਹ ਬੀਟਲਾ ਬੱਕਰੀਆਂ ਹਾਂ ਇਹਨਾਂ ਦੇ ਵਿੱਚ ਜਾਣੀ ਕਿ ਬੱਕਰੀਆਂ ਹੈਗੀਆਂ ਵੀ ਜਿਹੜੀਆਂ ਦੋਗਲੀਆਂ ਵੀ ਮਾੜੀਆਂ ਮੋਟੀਆਂ ਪਰ ਆਹ ਜਿੰਨੀਆਂ ਬੱਕਰੀਆਂ ਆਪਣੇ ਕੋਲੇ ਖੜੀਆਂ ਡੱਬੀਆਂ ਆ ਤੈਨੂੰ ਦੂਰ ਤੀਕਾ ਖੜੀਆਂ 7 8 ਬੱਕਰੀਆਂ ਡੱਬੀਆਂ ਇਹ ਬੀਟਲਾ ਲੰਮੇ ਲੰਮੇ ਕੰਨ ਆ ਪਿਓਰ ਬੀਟਲ ਕਹਿ ਸਕਦੇ ਕੰਨ ਪਛਾਣ ਹੁੰਦੀ ਹਾਂ ਇਹਨਾਂ ਦੇ ਕੰਨ ਸਿੰਗ ਤੇ ਨੱਕ ਤੇ ਸਿੰਗ ਟਿੱਪਰ ਆ ਤੇ ਆਹ ਲੈਂਥ ਇਹਨਾਂ ਦੀ ਜਾਣੀ ਕਿ ਲੰਮੀ ਤੇ ਇੱਥੇ ਮੈਂ ਤੈਨੂੰ ਦੋਗਲੀ ਵਿਖਾ ਦਿੰਦਾ ਜਿਵੇਂ ਆ ਬੱਕਰਾ ਇਹ ਇਹਦਾ ਫਿਰ ਤੁਸੀਂ ਦੁੱਧ ਕੀ ਰੇਟ ਵੇਚਦੇ ਹੋ ਇਹਦਾ ਦੁੱਧ ਬਈ ਅਸੀਂ 100 ਰੁਪਏ ਕਿਲੋ ਵੇਚਦੇ ਹਾਂ ਜਿਹੜੇ ਸਿੱਲਾਂ ਵਾਲੇ ਜਾਂ ਕੋਈ ਡੇਂਗੂ ਬੁਖਾਰ ਵਾਸਤੇ ਲੈ ਕੇ ਜਾਂਦੇ ਤੇ ਪਹਿਲੇ ਨੰਬਰ 'ਤੇ ਤਾਂ ਅਸੀਂ ਬੱਚਿਆਂ ਨੂੰ ਪਿਆਉਂਦੇ ਹਾਂ ਕਿਉਂਕਿ ਅਸੀਂ ਇਹਨੇ ਬੱਚਾ ਨਾ ਕੋਈ ਮਾੜਾ ਰਹਿ ਜੇ ਬੱਚਾ ਕਿਲੋ ਕਿਲੋ ਅੱਧਾ ਅੱਧਾ ਕਿਲੋ ਦੁੱਧ ਇੱਕ ਬੱਚਾ ਪੀਂਦਾ ਕਈ ਵਾਰੀ 2 ਬੱਚੇ ਹੈ ਤਾਂ ਮੰਨ ਲਓ ਉਹੀ ਪੀ ਜਾਂਦੇ ਆ ਜੇ ਕਿਸੇ ਦੇ ਮਗਰ ਇੱਕ ਬੱਚਾ ਹੈ ਫਿਰ ਉਹਦਾ ਥੋੜ੍ਹਾ ਜਿਹਾ ਚੋ ਵੀ ਲਈਦਾ ਅੱਧਾ ਕਿਲੋ ਕਿਲੋ ਜਾਂ ਅੱਧਾ ਕਿਲੋ ਘਰੇ ਵੀ ਵਰਤਣਾ ਅਤੇ ਘਰੇ ਵੀ ਵਰਤਣਾ ਹੁੰਦਾ ਤੇ ਆਹ ਬੱਕਰੇ ਦੋਨੇ ਬੀਟਲ ਹਾਂ ਇਹ 5 ਮਹੀਨੇ ਸੁਣਦੀ ਪੂਰੇ 5 ਮਹੀਨੇ ਲੈ ਤੇ ਤਿਆਰ ਹੋਣ ਤੇ ਬੱਚਾ ਜਾਣੀ ਕਿ 3 ਕੁ ਮਹੀਨਿਆਂ ਦਾ ਬੱਚਾ ਮਗਰ ਤਿਆਰ ਹੋ ਜਾਂਦਾ ਜੇ ਆਪਾਂ ਵੇਚਣਾ ਪੈਸੇ ਵੱਟਣੇ ਉਹਦੇ 3 ਕੁ ਮਹੀਨੇ ਦਾ ਹੋਣਾ ਚਾਹੀਦਾ
10,000 ਬੱਕਰੀ 10,000 ਦੀ ਹੈ ਜੇ ਜੇ ਆਪਾਂ ਆਪ ਦੀ ਲੋੜ ਮੁਤਾਬਕ ਵਿੱਚ ਨਹੀਂ ਤਾਂ 10,000 ਦੀ ਵਿੱਚ ਨਹੀਂ ਪਊਗੀ ਹਾਂ ਜਦੋਂ ਲੋੜ ਹੋ ਘਾਟਾ ਵੀ ਖਾਣਾ ਪਏਗਾ ਹਾਂ ਘਾਟਾ ਖਾਣਾ ਪਏਗਾ ਮਤਲਬ ਜੇ ਟਾਈਮ ਤੇ ਆ ਗਿਆ ਹੋਰ ਵੀ ਆਈ ਨਹੀਂ ਪਤਾ 20 ਦੀ 30 ਦੀ ਵਿੱਚ ਹਾਂ ਪੈਸੇ ਜਿਹੜੇ ਉਹ ਕਹਿੰਦੇ ਵੀ ਜਮਾ ਕੋਲੇ ਹੁੰਦੇ ਆ ਕੋਲੇ ਦਾ ਮਤਲਬ ਇਹ ਆ ਵੀ ਭਾਂਦੀ ਹੁਣ ਬਤਾ ਦੇ 10,000 ਦੀ ਤੇ ਪੈਸੇ ਹੋਣ ਆਪਣੇ ਕੋਲ ਮਤਲਬ ਹੁਣ ਤੁਰਿਆ ਜਾਂਦਾ ਨਹੀਂ ਜੀ ਹਾਂ ਤੇ ਜੇ ਮਤਲਬ ਜੇ ਬੰਦਾ ਘਰੇ ਰੱਖ ਲੈਂਦਾ ਬੱਕਰੀ ਉਹਦਾ ਨਹੀਂ ਮਤਲਬ ਉਹਨਾਂ ਫਾਇਦਾ ਰਹਿੰਦਾ ਜੇ ਬੰਦਾ ਘਰੇ ਬੱਕਰੀ ਰੱਖ ਲੈਂਦਾ ਆਪਦੇ ਘਰੇ ਘਰੇ ਮੰਨ ਲਾ ਉਹਦੀ ਦੇਖਭਾਲ ਨਹੀਂ ਕਰਦਾ ਜਿਹੜਾ ਤਾਂ ਬੰਦਾ ਮਾਹਰ ਆ ਜਾਣਕਾਰੀ ਹੈ ਜਿਹੜੇ ਬੰਦੇ ਉਹਨੂੰ ਤਾਂ ਨਹੀਂ ਕੋਈ ਚੱਕਰ ਬਣਦਾ ਜਿਹੜਾ ਬੰਦਾ ਨਵਾਂ ਹੈ ਉਹਨੂੰ ਇੱਕ ਸਾਂਭਣੀ ਬਹੁਤ ਔਖੀ ਹੈ ਇੱਕ ਸਾਂਭਣੀ ਬਹੁਤ ਹਾਂ ਬਹੁਤ ਜ਼ਿਆਦਾ ਔਖੀ ਹੈ ਵੱਡੇ ਪਸ਼ੂ ਵਾਲਾ ਕੰਮ ਰੱਖਦਾ ਇਹਦੀ ਉਹ ਗੱਲ ਹੁੰਦੀ ਹਾਂ ਇਹਨੇ ਤਰ੍ਹਾਂ ਤਰ੍ਹਾਂ ਦੇ ਖਾਂਦੀ ਕਰਕੇ ਇਹਨੇ ਹੁਣ ਹਰੇਕ ਬੰਦੇ ਨੂੰ ਨਹੀਂ ਪਤਾ ਵੀ ਇਹਨੂੰ ਕਦੋਂ ਪੱਠੇ ਪਾਉਣੇ ਆਪਾਂ ਕਦੋਂ ਇਹਨੂੰ ਪਾਣੀ ਪਿਆਉਣਾ ਕਿਵੇਂ ਇਹਨੂੰ ਪੱਠੇ ਪਾਉਣੇ ਆਪਾਂ ਕਈ ਬੰਦੇ ਵੇਖ ਕੇ ਲੈ ਲੈਂਦੇ ਆ ਕਰਨਾ ਪਊਗਾ ਹਾਂ ਜਿਹਦੇ ਕੋਲ ਜਗ੍ਹਾ ਘਰੇ ਰੱਖਣ ਨੂੰ ਵੀ ਹੈਗੀ ਆ ਤੇ ਘਰੇ ਗਜੈਸ ਹੈਗੀ ਆ ਦਾਣਾ ਫੱਕਾ ਵੀ ਪਾ ਦੂਗਾ ਪੱਠੇ ਡੱਕੇ ਲੈ ਕੇ ਪਾ ਦੂਗਾ ਉਹ ਬੰਦਾ ਰੱਖ ਸਕਦਾ ਉਹ ਬੰਦਾ ਰੱਖ ਸਕਦਾ ਹਾਂ ਬੱਕਰੀ ਮਹਿੰਗੀ ਬਹੁਤ ਆ ਹੁਣ ਬੱਕਰੀ 30-40 ਹਜ਼ਾਰ ਰੁਪਏ ਦੀ 20,000 ਤੋਂ ਸਟਾਰਟਿੰਗ ਅੱਛਾ 20,000 ਤੋਂ ਸਟਾਰਟ ਹੁੰਦੀ ਹੈ ਚੰਗੀ ਬੱਕਰੀ ਹਾਂ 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 ਤੇ ਕਿੰਨਾ ਕੁ ਦੁੱਧ ਦੇ ਦਿੰਦੀ ਹੈ ਦੁੱਧ ਬਈ ਇਹ 4 ਲੀਟਰ ਵੀ ਦੇ ਦਿੰਦੀ ਹੈ ਤੇ ਨਹੀਂ 2 ਕਿਲੋ ਦਾ ਪੱਕਾ ਹੀ ਦੁੱਧ ਲੈਣਾ ਆਪਦੇ ਬਸ ਜਿਹੇ ਦਾ ਇਹਨੂੰ ਪਾਲਾ ਉਹ ਜਨ ਉਨਾ ਹੀ ਲੈ ਲੈ ਅੱਛਾ ਜਿਵੇਂ ਮਹਿੰਗਾ ਹੁੰਦਾ ਜੇ ਮੰਨ ਲਾ ਹੁਣ ਆਪਾਂ ਕੱਲੇ ਪੱਠਿਆਂ ਤੇ ਚੋਣੀਆਂ ਫਿਰ ਉਹਨੇ ਉਨਾ ਕੀ ਦੇਣਾ ਫਿਰ ਡੇਢ ਕਿਲੋ ਜਾਣੀ ਕਿ ਦੇ ਦਿੰਦੀ ਹੈ ਜੇ ਆਪਾਂ ਇਹਨੂੰ ਮੱਕੀ ਪਾਵਾਂਗੇ ਜਾਂ ਦਾਣੇ ਕਿਲੋ ਸਮੂਕੇ ਕਿਲੋ ਸਮੂਕੇ ਫਿਰ ਇਹ 4 ਕਿਲੋ ਵੀ ਦੇ ਸਕਦੇ 4 ਕਿਲੋ ਵੀ ਦੇ ਦਿੰਦੇ ਜਾਣੀ ਕਿ 2 ਕਿਲੋ ਦਾਣੇ ਤਾਂ ਦਿਹਾੜੀ ਦੇ ਹੋਣ ਨਾ ਇਹਦੇ ਤੁਸੀਂ ਫਿਰ ਮਤਲਬ ਸਵੇਰੇ ਕਿੰਨੇ ਵਜੇ ਨਿਕਲਦੇ ਆ ਘਰੋਂ ਬਈ ਜਦੋਂ ਇਹਨਾਂ ਅਸੀਂ ਸਵੇਰੇ ਜਦੋਂ ਉੱਠ ਖੜੇ ਬਈ ਉਦੋਂ ਸਮਝ ਲੈ ਅਸੀਂ ਇਹਨਾਂ ਤੇ ਹੀ ਨਿਕਲਦੇ ਅਸੀਂ 12 11 ਵਜੇ ਆ ਘਰੋਂ ਜਦੋਂ ਇਹਨਾਂ ਨੂੰ ਚਰਾਉਣ ਅਸੀਂ ਆਉਂਦੇ ਆ ਘਰੇ ਵਿੱਚ ਹੋਰ ਵੀ ਕੰਮ ਹੁੰਦੇ ਆ ਉਹ ਵੀ ਸਾਨੂੰ ਕਰਨੇ ਪੈਂਦੇ ਆ ਹਾਂ ਜਿਵੇਂ ਹੁਣ ਕਿਸੇ ਬੱਚੇ ਨੂੰ ਦਵਾਈ ਦੇਣ ਵਾਲੀ ਕਿਸੇ ਬੱਕਰੀ ਨੂੰ ਦਵਾਈ ਦੇਣ ਵਾਲੀ ਹੈ ਜਾਂ ਕਿਸੇ ਦੇ ਕੋਈ 7 ਵਜੇ ਆ ਉਹਦੇ ਦਵਾਈ ਲਾਉਣੀ ਹੈ ਨਹੀਂ ਪਤਾ ਉਹ ਵੀ ਸਾਨੂੰ ਕਰਨਾ ਪੈਂਦਾ ਫਿਰ ਆਪ ਰੋਟੀ ਟੁੱਕ ਖਾਣ ਤੇ ਜਾਣੀ ਕਿ ਸਾਨੂੰ 10-11 ਵੱਜ ਜਾਂਦੇ ਕਦੇ 10-11 ਵੱਜ ਜਾਂਦੇ ਹਾਂ ਫਿਰ ਉਦੋਂ ਬਾਅਦ ਚ ਤੁਸੀਂ ਸ਼ਾਮ ਤੱਕ ਇਹਨਾਂ ਦੀ ਫਿਰ ਅਸੀਂ ਸ਼ਾਮ 8 ਵਜੇ ਤੱਕ ਇਹਨਾਂ ਤੇ 8 ਵਜੇ ਤੱਕ ਹਾਂ ਰਾਤ ਨੂੰ ਫਿਰ ਵੀ ਜਾ ਕੇ ਅਸੀਂ ਘਰੇ ਬੱਚੇ ਚੰਗਾਉਣੇ ਆ ਮੰਨ ਲਾ 20 ਬੱਚੇ ਆ ਘਰੇ 10 ਬੱਕਰੀਆਂ ਸੁਣੀਆਂ 20 ਬੱਚੇ ਦਾ ਮੌਜਨਾ ਹੁੰਦੇ ਆ ਕੱਲੀ ਬੱਕਰੀ ਨੂੰ ਫੜ ਕੇ ਚੰਗਾਉਣੇ ਪੈਣੇ ਆ ਸਾਨੂੰ ਘੰਟਾ ਉਹ ਲੱਗ ਜਾਂਦਾ ਘਰੇ ਕਈ ਵਾਰੀ ਤਾਂ 9 ਹੀ ਵੱਜ ਜਾਂਦੇ ਹਾਂ ਤੇ ਪਿੰਡਿਆਂ ਕਰਦਿਆਂ ਨੂੰ 10-11 ਵੱਜ ਜਾਂਦੇ ਜਾਣੀ ਕੰਮ ਸਾਨੂੰ ਵਿਹਲ ਤਾਂ ਇਹਦੇ ਵਿੱਚ ਹੈ ਨਹੀਂ ਵਿਹਲ ਤਾਂ ਹੈ ਨਹੀਂ ਆਵਾਜਾਵੀ ਤਾਂ ਜਮਾ ਹੀ ਨਹੀਂ ਕਰ ਸਕਦੇ ਕਿਤੇ ਵੀ ਜਾਣਕਾਰੀ ਨਹੀਂ ਹੁੰਦੀ ਕਿਸੇ ਦੇ ਵਿੱਚ ਵੀ ਵੱਜ ਸਕਦੇ ਆ ਸੜਕ ਤੇ ਕੁਛ ਕੋਈ ਸਪਰੇਅ ਵਾਲੇ ਪੱਠੇ ਵੀ ਖਾ ਸਕਦੇ ਆ ਕੋਈ ਹੋਰ ਵੀ ਕਿਸੇ ਦੇ ਘਰੇ ਵੀ ਜਾ ਸਕਦੇ ਮੁਸ਼ਕਰ ਤੇ ਇੱਕ ਜਾਂ ਜਮਗਾ ਹੁੰਦਾ ਹਾਂ ਹਾਂ ਮੁਸ਼ਕਰ ਜਾਂ ਡਿਚਕਾਰੀ ਮਾਰ ਕੇ ਮੂਰੇ ਤੁਰ ਕੇ ਜਦੋਂ ਮਗਰ ਤੁਰ ਪੈਣਾ ਬੱਕਰੀ ਇਹਨੇ ਨਾਲ ਤੁਰ ਪੈਣਾ ਹਾਂ ਆਵਾਜ਼ ਤੇ ਲੱਗ ਜਾਂਦਾ ਉਵੇਂ ਪਸ਼ੂ ਠੀਕ ਆ ਤੁਹਾਡੀ ਜਾਣਕਾਰੀ ਦਿੱਤੀ ਤੁਸੀਂ ਤੁਹਾਡਾ ਧੰਨਵਾਦ ਤੁਹਾਡਾ ਵੀ ਬਾਈ ਬਹੁਤ ਧੰਨਵਾਦ ਯਾਰ ਬਾਈ ਕੋਈ ਗੱਲ ਨਹੀਂ ਤੁਸੀਂ ਨੰਗ ਤੱਕ ਦੇ ਹੋ ਕੇ ਜਾਇਆ ਕਰੋ ਤੇ ਜਿਹਦੀ ਕੋਈ ਕੀਮਤ ਨਹੀਂ ਹਾਂ ਕੋਈ ਗੱਲ ਨਹੀਂ ਬਾਈ ਚਾਹ ਅਸੀਂ ਕਿਤੇ ਹੋਰ ਪੀ ਸਕਦੇ ਆ ਹਾਂ ਉਹ ਤੁਹਾਡੇ ਕੋਲ ਜੇ ਚਾਹ ਪੀਤੀ ਆ ਉਹਦਾ ਆਨੰਦ ਵੱਖਰਾ ਹੀ ਤੁਹਾਡੇ ਕਰਮ ਆਉਂਦੇ ਕਰਮ ਖਾ ਕੋਈ ਗੱਲ ਨਹੀਂ ਇੱਥੇ ਆਇਆ ਕਰੋ ਅਸੀਂ ਇੱਥੇ ਹੁੰਨੇ
ਇੱਥੇ ਲੰਘਦੇ ਟੱਪਦੇ ਸਾਡੇ ਕੋਲ ਹੋ ਕੇ ਜਾਇਆ ਕਰੋ, ਚਾਹ ਪੀ ਕੇ ਜਾਇਆ ਕਰੋ, ਠੀਕ ਹੈ।